अज सवेरे सवेरे ना मेरा मूड इन्ना ऑफ हो गया ना, मैं उठिया आप जी गड्डी फाइंड कर दे, गड्डी लभ गई सी, सारा कुछ हो गया सी, गड्डी मैनू पसंद भी सी, सारा कुछ सीगा। तुहानू पता गड्डी दा नंबर मैं अपना फेवरेट लैंदा हुंदा आ ना, तो जो अभी गड्डी देखी ना उत्थे उदों मैं उन्होंने कहा भी मैं क्या मैं नंबर उ लैना आ गड्डी, मैं तो बाय करनी आ जिहड़ा मेरा नंबर मैं सारिया गड्डिया का उ लैंदा हुंदा वा। तो वो कहिंदे ठीक है कोई नहीं हो जूगा, सारा कुछ अपने हाथ वास ही है सारा कुछ। मतलब मैं उन्होंने बार बार बड़ा बारी कहा मैं क्या भाजी कर लीए आप जो मैं कह ही दिता तुम्हें मैं गड्डी लैनी आ। तो उन्होंने शायद पता नहीं क्यों नहीं उन्होंने इन्ना मेरी गल पर गौर किया। तो फिर मैं चलो सवेरे मैं आऊँगा, सवेरे मेरे को अगले दिन जाए नहीं गया, संडे से मैं क्या चल मंडे सही, मंडे मैं सवेरे 10 के लागे छागे 11 के लागे छागे फोन किया मैं क्या इदा भाजी यार नंबर का करिए। तो फिर कहते जी नंबर निकल गया, तो मैनू बड़ा ज़्यादा होर तरह आया यार, मैं क्या यार जब मैं कार बार कही जाता सी यार मैं बहुत ज़्यादा होया, मैं कि दसान तर मेरा इस टाइम मूड बहुत ऑफ है यार। मैं सारी पूरी तैयारी कर ली सी गड्डी लैन की, फिर मैं चक्की गड्डी हूँ ना सीधा मैं गया तहसीले, उत्थे अपना बंदा है जिहड़ा VIP नंबर चकदा आ सारे ही, उहदे कोल गया मैं उन्होंने पूछा मैं यार कोई तो हल होगा जिन्हें ने लिया आ नंबर भी उन्होंने कोई कंटैक्ट कर दे, कहिंदा भाजी नंबर ही मैं चक्या आ, कहिंदा मैं ही नंबर रजिस्टर्ड किया सारा कुछ। मैं कोई तो हल हो, कहिंदा भाजी रजिस्टर्ड हुण सिस्टम हो रहा हुण गड्डियां का डाटा चढ़ जाता हुण कोई हल नहीं है। यार मेरा होर ज़्यादा मन दुखिया, फिर मैं चलो ठीक आ, फिर मैं गड्डी चक्की मैं इतने आ गया। मैं सोची जाता हाँ मैं की करा, सोची पिया हाँ कितने मैं गड्डी लैन की पूरी तैयारी कर ली सी, महीना एक लगना पूरा सीरी चेंज हो फिर वो नंबर होना, उन्होंने गुस्सा भी चढ़न दिया होर तरह भी होने दी, मैं करा तो करा कि यार सारा काम ही चौपट। कितना कुछ मैं प्लैन किया गड्डी चक के नवी ट्रिप पर जाना सारा मेरा फिटे मूँह ही कर दिता फट के। चलो कोई नहीं देखदा की करना आ, हूँ जो होना सगा हो गया, पर मैं बड़ा हजे भी होर तरह हुई आती कि यार कि कुछ घंटिया की गेम सी, कुछ घंटिया के पहलों मैं वो चल जाता कोई ना कोई करना ही सिस्टम कर देना सगा। जनाब होना का भी फोन आ दिया सिमर का भी, मैं दस के नहीं आया घर भी, हम मैं उन्होंने भी दसदा भी आह गेम पै गई है, कम खराब हो गया सारा ही। मैं वो ही गड्डी का नंबर उन्होंने किया फोन, वो कहते जी निकल गया जी। मैं तुम्हें की कहना जी उन्होंने, फिर मैं गड्डी चक गई तो तहसीले आया, वो कहता भाजी नंबर सच्ची निकल गया आ। फिर भी महीने च पता नहीं की कुछ कर लेना, इधर जावे तो इधर जावे गड्डी से, तो सारा सियाल आ जाने धुंदा पैन लग पैनिया, फिर ट्रैवल थोड़ा बंदा कर सकता, फिर धुंदा की ट्रैवल करू तो की दिखाऊगा। नहीं नंबर वो लेना सीगा तो मैं उन्होंने आसरे बैठा रह गया। चलो ठीक है फिर हूँ ना मैं भाजी को चला, भाजी का फोन आ गया उन्होंने, उन्होंने जाके बहना 10 मिनट उन्होंने एहसास हो देना माड़ा जहा मूड सही हो जाऊगा मेरा। उत्थे एक रेंज रोवर ना होर खड़ी आ, वो भी देख लें नाले हूँ यही कर सकते हैं, हूँ एक महीना अपने को हैगा आ। हूँ मैं तो वध दे मैं उन्होंने भी कहता मैं पैसे वध, तो उन्होंने कहा जिन्हें लेने ले लो नंबर दे दो, पर हाल ही कोई रजिस्टर्ड ही चीज़ जो हो गई तो हूँ उत्थे बह के डिस्कस करता है की करना आ। एक महीना होर हूँ लेट हो जाना काम सारा, उही हो गया काम। भाजी ना बहना उत्थे बूट बाट देखते हैं जाके, दिमाग थोड़ा जिहा सीधा होजू होर कितें होजूगा, नाले तुहानू भी विखाउंदे बूट नवें नवें। जलंधर च ना बहुत वड्डे वड्डे शोरूम आ बाले बूटां दे, जिहड़े कहिंदे ना आपां नूं ऐ जे वो आ, मैं की दसां तुहानू, ओह कहिंदे ने रेंज रोवर फसाई आ इत्थे, इन्नी चौड़ी आ इह यार लंघदी नहीं हटदे आ यार कमाल आ। ਲੈ ਭਾਜੀ ਨਾਲ ਬੈਠੇ ਆ, ਜਿੱਦਾਂ ਕਿ ਤੁਹਾਨੂੰ ਪਤਾ ਨਾ ਆਪਣਾ ਮੂਡ ਔਫ ਸੀਗਾ, ਕਾਹਦੇ ਕਰਕੇ ਸੀਗਾ ਭਾਜੀ ਨੂੰ ਵੀ ਮੈਂ ਦੱਸਿਆ, ਭਾਜੀ ਕਹਿੰਦੇ ਕੋਈ ਨਹੀਂ ਫੇਗੀ ਆ ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਆ। ਅਤੇ ਭਾਜੀ ਬਾਕੀ ਨਾ ਭਾਜੀ ਸਤਿ ਸ਼੍ਰੀ ਅਕਾਲ ਤੋਂ ਬੁਲਾ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਭਾਈ ਨੂੰ ਬੁਲਾਇਆ, ਮੈਂ ਕਿਹਾ ਤੁਸੀਂ ਮੇਰੇ ਕੋਲ ਆਓ, ਟੈਨਸ਼ਨ ਨਾ ਲਓ ਜ਼ਿਆਦਾ ਕੋਈ ਨਹੀਂ। ਪਤਾ ਕੀ ਭਾਜੀ ਯਾਰ, ਇੱਕ ਪਲੈਨ ਤਿਆਰ ਕੀਤੇ ਹੁੰਦੇ 10-15 ਦਿਨਾਂ ਦੇ ਪਹਿਲਾਂ ਹੁੰਦੇ ਆ ਨਾ, ਉਹ ਮੇਰੇ ਹੁਣ ਸਾਰੇ ਕੈਂਸਲ ਹੋ ਗਏ। ਭਾਈ ਤੁਸੀਂ ਇਹ ਸਮਝੋ ਨਾ ਆਪਣੇ ਕਰਮਾਂ 'ਚ ਨਹੀਂ ਸੀਗਾ, ਕੀ ਪਤਾ ਸਾਡੇ ਲਈ ਚੀਜ਼ ਚੰਗੀ ਨਾ ਹੁੰਦੀ। ਇਹ ਵੀ ਹੈ ਯਾਰ, ਗਾਹ ਵਾਲੀ ਸੀਰੀ 'ਚੋਂ ਚੱਕ ਲਾਂਗੇ। ਬਸ ਬਸ ਅਤੇ ਫਿਰ ਨਾ ਸਪੋਰਟਸ ਜਿਹੜੇ ਸ਼ੂ ਆ ਨਾ ਉਹ ਭਾਜੀ ਕੋਲ ਮੈਂ ਮੰਗਵਾਏ ਸੀਗੇ, ਉਹ ਭਾਜੀ ਦੇ ਫਿਰ ਘਰੇ ਮੰਗਾਲੇ ਆ, ਹੁਣ ਇੱਥੇ ਬਹਿ ਕੇ ਅਸੀਂ ਵੇਖਣ ਦੇ ਸੀਗੇ ਯਾਰ, ਮੈਨੂੰ ਨਾ ਰੰਗ ਸਾਰੇ ਬੜੇ ਪਸੰਦ ਆਏ। ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਭਾਈ ਇੱਦਾਂ ਕਰਦੇ ਅੱਜ ਮੈਂ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ, ਮੈਂ ਕਿਹਾ ਕਰ ਰਹਾਂ ਭਾਈ, ਕਹਿੰਦੇ ਮੈਂ ਘਰੇ ਆ ਗਿਆ, ਮੈਂ ਤੁਸੀਂ ਆਓ ਮੇਰੇ ਕੋਲ। ਮੈਂ ਭਾਈ ਦੇ ਸਾਈਜ਼ ਦੇ ਸਾਰੇ ਰੰਗ ਸਾਈਜ਼ ਦੇ ਭਾਈ ਦੇ ਮੰਗਾ ਲਏ। ਉਹ ਮੈਂ ਨਾ ਹੁਣ ਕਨਫਿਊਜ਼ ਹੋਇਆ ਯਾਰ, ਰੰਗ ਇੰਨੇ ਸੋਹਣੇ ਤੁਹਾਨੂੰ ਵੀ ਵਿਖਾਉਂਦੇ ਆ,
ਬਾਹਲੇ ਹੀ ਜ਼ਬਰਦਸਤ ਆ, ਤੁਹਾਨੂੰ ਵੀ ਪਸੰਦ ਆ ਜਾਣੇ, ਮੈਨੂੰ ਤਾਂ ਪਹਿਲੀ ਵਾਰੀ 'ਚ ਪਸੰਦ ਆ ਗਏ, ਮੈਨੂੰ ਸਪੋਰਟ ਸ਼ੂ ਬਹੁਤ ਪਸੰਦ ਆ। ਅਤੇ ਤੁਸੀਂ ਭਾਅ ਜੀ ਦੀ ਸ਼ੋਪ 'ਤੇ ਨਾ ਚੱਲ ਜਿਓ, ਭਾਅ ਜੀ ਦੀ ਸ਼ੋਪ ਦਾ ਐਡਰੈਸ ਭਾਅ ਜੀ ਦੱਸ ਦਿਓ ਸਾਰੇ, ਮੈਨੂੰ ਕਮੈਂਟਾਂ 'ਚ ਵੀ ਪੁੱਛ ਦਿੰਦੇ ਸਾਰੇ ਜਣੇ ਯਾਰ। ਭਾਅ ਜੀ ਆਪਣਾ ਉਹੀ ਸਟਾਈਲਸ ਮਾਡਲ ਟਾਊਨ ਹੈਗਾ, ਤੁਸੀਂ ਅਗਰ KFC ਤੋਂ ਸੰਜੇ ਕਰਾਟੇ ਵਾਲੀ ਰੋਡ 'ਤੇ ਆਓ, ਸੱਜੇ ਹੱਥ ਹੀ ਸਟਾਈਲਸ ਦਾ ਬੋਰਡ ਲੱਗਾ ਨੀਅਰ ਦੇਸੀ ਮੂਡ, ਜਿਹੜਾ ਪਹਿਲੇ ਜੰਗਲ ਜਮੋਰੀ ਹੁੰਦਾ ਸੀ। ਬਾਕੀ ਸਟਾਈਲ ਜੇ ਮਾਡਲ ਟਾਊਨ ਲਿਖ ਕੇ ਸਰਚ ਕਰੀਏ ਆ ਜਾਂਦਾ, ਆ ਜਾਂਦਾ ਭਾਅ ਜੀ। ਪਿੱਛੇ ਸਟਾਈਲ ਦੇ ਜੈਡ ਪੈਂਦਾ ਆ, ਜੈਡ ਹਾਂ, ਉਹ ਯਾਦ ਰੱਖਿਓ, ਮੈਂ ਸਕਰੀਨ ਤੇ ਨੰਬਰ ਫਲੈਸ਼ ਕਰ ਦਿਓ ਭਾਜੀ। ਹਾਂ ਨੰਬਰ ਪਾ ਦਈਏ, ਨੰਬਰ ਪਾ ਦਿਓ, ਲੈ ਵੀ ਨੰਬਰ ਵੀ ਭਾਜੀ ਦਾ ਪਾਤਾ, ਤੰਗ ਨਾ ਕਰਿਓ। ਜੇ ਸ਼ੂ ਦੇਖਣੇ ਆ ਭਾਜੀ ਦੀ ਸ਼ੋਪ 'ਤੇ ਆ ਕੇ ਦੇਖਿਓ, ਉਹਦਾ ਪੁੱਛੀ ਜਾਇਓ ਭਾਜੀ ਆਹ ਹੈਗਾ ਅਤੇ ਉਹ ਹੈਗਾ। ਸ਼ੋਪ 'ਤੇ ਬਹੁਤ ਕਲੈਕਸ਼ਨ ਆ ਨਵੀਂ ਨਵੀਂ ਆ, ਮੇਰੇ ਕੋਲ ਫੜੇ ਹੋਇਆ ਘੈਂਟ, ਇਹਦੇ ਵਿੱਚ ਰੰਗ ਬੜੇ ਆ, ਸਭ ਤੋਂ ਘੈਂਟ ਰੰਗ ਮੈਂ ਫੜਿਆ ਹੋਇਆ ਇਸ ਟਾਈਮ, ਤਾਂ ਮੈਂ ਤੁਹਾਨੂੰ ਸਾਰੇ ਵਾਰੀ ਵਾਰੀ ਵਿਖਾਉਂਦਾ ਹਾਂ। ਇੰਸਟਾ 'ਤੇ ਮੈਂ ਪਹਿਲੀ ਪਾ ਦਿੱਤੀ ਸੀ ਸਟੋਰੀ, ਹੁਣੇ ਹਜੇ ਮਤਲਬ 5 ਮਿੰਟ ਹੀ ਹੋਏ ਪਾ ਕੇ ਹਟੇ ਨੂੰ, ਅਤੇ ਆਹ ਘੈਂਟ ਆ ਯਾਰ ਮੇਰੇ ਕੁੜਤੇ ਪਜਾਮੇ ਨਾਲ ਦਾ। ਸਭ ਤੋਂ ਪਹਿਲਾਂ ਤਾਂ ਆਹ ਰੰਗ ਚੈੱਕ ਕਰੋ, ਇਹ ਮੇਰਾ ਫਾਈਨਲ ਆ, ਮੈਂ ਚੱਕ ਲਿਆ ਇਹ ਇੱਕ ਆਹ ਰੰਗ ਯਾਰ, ਆਹ ਭਾਅ ਜੀ ਨੇ ਜਦੋਂ ਮੈਂ ਆਇਆ ਨਾ, ਭਾਅ ਜੀ ਨੇ ਮੈਨੂੰ ਆਹ ਸਭ ਤੋਂ ਪਹਿਲਾਂ ਰੰਗ ਦਿਖਾਇਆ ਹੈਗਾ। ਇਹ ਸ਼ੋਪ 'ਤੇ ਜਾ ਕੇ ਭਾਅ ਜੀ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ, ਇੱਕ ਆਹ ਹੋ ਗਿਆ, ਬਾਹਲੇ ਸੋਹਣੇ ਪੀਸ ਲੱਭ ਕੇ ਲਿਆਉਂਦੇ ਯਾਰ। ਥੈਂਕ ਯੂ ਆਹ ਰੰਗ ਚੈੱਕ ਕਰੋ, ਅੱਗੇ ਨਾ ਰੰਗ ਸਾਫ ਨਹੀਂ ਸੀ, ਹੁਣ ਤਾਂ ਇੱਧਰਲੇ ਬੰਨੇ ਚੈੱਕ ਕਰੋ, ਹੁਣ ਕਿੱਦਾਂ ਸੋਹਣਾ ਰੰਗ ਹੈ ਯਾਰ। ਇਹ ਭਾਈ ਦਾ ਫੇਵਰੇਟ, ਆਹ ਫੇਵਰੇਟ ਰੰਗ ਆਪਣਾ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ ਯਾਰ ਆਹ ਰੰਗ। ਇਹ ਜਿਹੜੇ ਜਿਹੜੇ ਮੈਨੂੰ ਫੇਵਰੇਟ ਆ ਨਾ ਮੇਰੇ, ਜਿਹੜੇ ਜਿਹੜੇ ਮੈਨੂੰ ਪਸੰਦ ਆ ਗਏ ਆ, ਇਹ ਮੈਂ ਲੈ ਚੱਲਿਆ। ਇਹ ਤੁਸੀਂ ਸਾਰੇ ਭਾਅ ਜੀ ਦੀ ਸ਼ੋਪ 'ਤੇ ਆ ਕੇ ਚੈੱਕ ਕਰ ਸਕਦੇ ਹਾਂ, ਸਾਰੇ ਸਪੋਰਟਸ ਆਇਆ ਕਿ ਭਾਅ ਜੀ ਨੇ ਸਪੋਰਟਸ ਮੇਰੇ ਕਹਿਣ 'ਤੇ ਮੰਗਵਾਏ, ਪਰ ਐਂਡ ਕਰਾਤੀ ਭਾਅ ਜੀ ਯਾਰ, ਐਡੀ ਡਾਸ ਹੋ ਗਈ ਯਾਰ, ਐਡੀ ਡਾਸ ਆਹ ਹੋ ਗਿਆ ਇੱਕ, ਆਹ ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ, ਐਂ ਗੱਲਬਾਤ ਵਾਕਈ ਗੱਡਰ ਲੱਗਣਾ ਹੈ, ਪੂਰੀ ਪੂਰੀ ਬਹੁਤ ਸੋਹਣਾ ਲੱਗਣਾ ਨਾਲ ਭਾਅ ਜੀ ਯਾਰ। ਇਹ ਕੋਈ ਮਾਡਲ ਆ ਨਾ ਭਾਅ ਜੀ, ਇਹ ਸਾਰੇ ਹੈ ਨਾ ਮਾਡਲ ਇੱਕੋ ਹੀ ਭਾਅ ਜੀ। ਇੱਕ ਆਹ ਆ ਗਿਆ, ਆਹ ਚੈੱਕ ਕਰੋ, ਇਹ ਵੀ ਵਾਈਟ ਆ, ਵਾਈਟ ਦੇ ਨਾਲ ਬਲੈਕ ਲਾਈਟ ਆ ਗਿਆ, ਆਹ ਬਲੈਕ ਥੱਲੇ ਲਾਈਟ, ਐਡੀ ਡਾਸ ਹੋਰ ਕਿੱਥੇ ਆ ਕਾ ਲੋਗੋ, ਐਡੀ ਡਾਸ ਹੀ ਆ ਯਾਰ। ਇੱਕ ਹੋਰ ਮਾਡਲ ਲਿਖਾਵਾਂ ਭਾਅ ਜੀ ਫੋਟੋ 'ਚ? ਨਹੀਂ ਇੱਕ ਮੈਂ ਆਪਣੇ ਵਾਸਤੇ ਲੈ ਕੇ ਆਇਆ, ਉਹ ਵੀ ਦਿਖਾਵਾਂ ਭਾਅ ਜੀ, ਦਿਖਾਓ ਯਾਰ ਕਾ ਆ ਗਿਆ। ਐਡੀ ਡਾਸ ਦਾ ਇਹ ਆ ਯਾਰ, ਥੱਲੜਾ ਜਿਹੜਾ ਥੱਲਾ ਇਹਨਾਂ ਦਾ ਬਹੁਤ ਸੋਹਣਾ ਹੁੰਦਾ ਯਾਰ, ਬੰਦੇ ਜਦੋਂ ਚੱਲਦਾ ਨਾ ਕੰਫਰਟੇਬਲ ਬਹੁਤ ਆ, ਗ੍ਰਿਪ ਬਹੁਤ ਬਣਦੀ ਆ, ਕਿੱਥੇ ਪੈਰ ਰੱਖਦਾ ਨਾ ਤੁਸੀਂ ਉੱਥੋਂ ਹਿੱਲਣਾ। ਹੋ ਗਿਆ ਆਪਣੇ ਲਈ ਭਾਜੀ, ਆਡੀ ਮੰਗਾ ਲਿਆ ਫਿਰ, ਹੈ ਘੈਂਟ ਰੰਗ ਆ ਯਾਰ ਆ ਵੀ ਯਾਰ। ਨਹੀਂ ਤੁਹਾਡੇ ਵਾਸਤੇ ਵੀ ਲਿਆਵਾਂਗਾ ਭਾਜੀ, ਅਸੀਂ ਚੁਣ ਕੇ ਪੀਸ ਲਿਆਉਂਦੇ ਯਾਰ, ਚੁਣ ਕੇ ਹੈਣ। ਤੁਸੀਂ ਸ਼ੋਪ 'ਤੇ ਵੀ ਜਾ ਕੇ ਦੇਖੋਗੇ ਨਾ, ਸਾਰੇ ਗਿਣਵੇਂ ਚੁਣਵੇਂ ਪੀਸ ਹੋਣੇ, ਇਹ ਤਾਂ ਮੇਰੇ ਕਰਕੇ ਭਾਜੀ ਨੇ ਸਪੋਰਟ ਸਿੰਜੇ ਲਿਆਉਂਦੇ, ਅਤੇ ਮੈਂ 4 ਪੀਸ ਕੱਢ ਲਏ ਆ, ਆ 4 ਮੈਨੂੰ ਬਾਹਲੇ ਘੈਂਟ ਲੱਗੇ, ਕਹਿੰਦੇ ਵੀ ਭਾਜੀ ਗੱਲਬਾਤ ਪੂਰੀ ਓਕੇ ਰਿਪੋਰਟ ਕਰਾ ਦਿੱਤੀ। ਹੁਣ ਭਾਈ ਆਪਾਂ ਚੱਲੀਏ, ਚਲੋ ਕਿੱਧਰ ਭਲਾ, ਜਿੱਥੇ ਆਪਾਂ ਜਾਣਾ ਮਾੜਾ ਕੰਮ, ਨਾਲੇ ਕੋਈ ਖਾ ਕੇ ਆਉਂਦੇ ਭਾਜੀ, ਮੈਨੂੰ ਭੁੱਖ ਲੱਗੀ। ਚਲੋ ਫਿਰ, ਉਹ 2 ਵੀ ਜਦੋਂ ਦਰਸ਼ਕਾਂ ਨੂੰ ਨਾ ਜਾਂਦੇ ਹੋਏ ਮਿਲਦੇ ਆ, ਆਇਓ ਸਾਰੇ, ਆਇਓ ਭਾਅ ਜੀ ਨੇ ਅੱਜ ਡਰੈਸ ਵੀ ਦੇ ਦਿੱਤਾ, ਨੰਬਰ ਵੀ ਦੇ ਦਿੱਤਾ, ਕਾਲ ਕਰੋ ਤੇ ਭਾਅ ਜੀ ਦਾ ਸਿਰ ਨਾ ਖਾਇਓ, ਕਿਉਂਕਿ ਭਾਅ ਜੀ ਕਹੇਗੇ ਬਿਜ਼ਨਸਮੈਨ ਹੁੰਦੇ, ਕੰਮਕਾਰ ਵਾਲੇ ਬੰਦੇ ਆ। ਉਹ ਨਹੀਂ, ਬਸ ਤੁਸੀਂ ਸ਼ੂ ਦਾ ਜੇ ਜਿਹਨੂੰ ਡਰੈਸ ਨਹੀਂ ਪਤਾ ਲੱਗਦਾ ਨਾ, ਉਹ ਭਾਅ ਜੀ ਨੂੰ ਡਰੈਸ ਪੁੱਛ ਸਕਦਾ। ਬਾਕੀ ਨਾਇਕੀ ਦੇ ਮਾਡਲ ਵੀ ਤੇ ਨਾਇਕੀ ਦੀ ਲੇਟੈਸਟ ਵੀ, ਇਸ ਤੋਂ ਇਲਾਵਾ ਹੋਰ ਨਿਊ ਬੈਲੈਂਸ ਦੇ ਵੀ, ਉਹ ਵੀ ਮੈਂ ਤੁਹਾਨੂੰ ਸਾਰੇ ਉੱਥੇ ਸਟੋਰ 'ਤੇ ਦਿਖਾਵਾਂਗਾ। ਇਹ ਤਾਂ ਚਲੋ ਭਾਅ ਜੀ ਘਰ ਆਏ ਸੀਗੇ, ਮੈਂ ਭਾਅ ਜੀ ਨੂੰ ਕਿਹਾ ਸਾਰੇ ਰੰਗ ਮੰਗਾਤੇ, ਅਤੇ ਮੈਂ ਲੱਕੀਲੀ ਆਪਣਾ ਦੁਕਾਨ ਤੋਂ ਲੈ ਕੇ ਆਇਆ ਸੀ। ਆ ਯਾਰ ਆਹ ਭਾਈ ਗੱਲਬਾਤ ਕਰਤੀ ਤੁਸੀਂ ਯਾਰ, ਉਹ ਕੀ ਰਿਪੋਰਟ ਕਰਾਤੀ ਆ। ਹੁਣ ਮੈਂ ਤਾਂ ਭਾਅ ਜੀ ਚੱਲੇ ਹਾਂ ਕੋਈ ਖਾਣ ਪੀਣ, ਮੇਰਾ ਹੋ ਗਿਆ ਮੂਡ ਸਹੀ, ਅੱਗੇ ਮੂਡ ਖਰਾਬ ਹੋ ਗਿਆ ਹੈਗਾ, ਹੁਣ ਆਪਣੀ ਓਕੇ ਰਿਪੋਰਟ ਆ, ਬੈਠੋ ਭਾਅ ਜੀ ਯਾਰ। ਭਾਈ ਇੱਤਰ ਕਿੱਥੇ ਮੇਰਾ ਪਹਿਲੇ ਦੱਸੋ, ਇੱਤਰ ਤੁਹਾਨੂੰ ਦਿੱਤਾ ਨਹੀਂ? ਓ ਯਾਰ ਆਹ ਦੇਖ ਲਓ, ਖੋਲੋ ਨਹੀਂ ਮੈਂ ਰੱਖਿਆ ਭਾਅ ਜੀ ਯਾਰ, ਰੈੱਡ ਵਾਲਾ ਕਿ ਗ੍ਰੀਨ ਵਾਲਾ ਦਾ ਦੱਸੋ, ਇਹਨਾਂ ਦੋਵਾਂ 'ਚ ਵੱਖਰੇ ਵੱਖਰੇ ਖੋਲੋ ਮਾੜਾ ਜਿਹਾ ਇਹਨੂੰ। ਮੈਂ ਪਤਾ ਕੀ ਆ, ਮੈਂ ਤੁਹਾਡੀ ਵੀਡੀਓ ਦੇਖੀ ਹੈ, ਕਬਲਾ ਨਾ ਕਰਦੀ ਮੈਨੂੰ ਯਾਰ, ਦੇਖ ਲਓ ਹੁਣ ਹੁਣ ਤਾਂ ਪਤਾ ਲੱਗਦਾ ਨਾ ਤੁਹਾਡੀ ਵੀਡੀਓ ਦੇਖੀ। ਹਾਂ ਠੀਕ ਹੈ, ਫ੍ਰੈਗਨੈਂਸ ਹੈਗੀ ਹੈ ਨਾ। ਅੱਛਾ ਤੁਹਾਡਾ ਵੱਜਣ ਦੇ ਫੋਨ ਉਹ ਆਉਂਦੇ ਕਿੱਦਾਂ ਭਾਅ ਜੀ, ਦੂਜਾ ਵੀ ਇੱਕ ਹੋਰ ਚੈੱਕ ਕਰੋ, ਇਹ ਲਾਓ ਤੇ ਭੁੱਲ ਜਾਓ, ਇਹ ਵੱਖਰਾ ਵੱਖਰਾ ਨਾ, ਇੱਕ ਤੇਜ਼ ਆ ਇੱਕ ਲਾਈਟ ਆ। ਹਾਂ
ਇੱਕ ਤੁਸੀਂ ਕਿਸੇ ਨੂੰ ਤੇਜ਼ ਦੇਤਾ ਮੈਨੂੰ ਚਲੋ ਕੋਈ ਗੱਲ ਨਹੀਂ ਉਹਨੂੰ ਕਿਹਾ ਭਾਈ ਨੂੰ ਦੇਣੇ ਤੇ ਹੈ ਹੀ ਇੱਕ ਤੇਜ਼ ਦੇ ਦੇ ਕੁੱਤੇ ਕਿ ਉਹ ਮੈਂ ਉਦਣ ਦੇ ਰੱਖੇ ਮੈਂ ਫੇਰ ਯਾਦ ਭੁੱਲ ਜਾਣਾ ਸੀਗਾ ਮੈਂ ਉਦਣ ਹੀ ਰੱਖੇ ਜਦ ਮੈਂ ਤੁਹਾਡੇ ਕੋਲ ਆਉਣਾ ਸੀ ਠੀਕ ਆ ਵੀ ਹੁਣ ਚੱਲੇ ਅਸੀਂ ਪੇਟ ਪੂਜਾ ਕਰਨ ਕੁਛ ਛੱਕ ਕੇ ਆਈਏ ਯਾਰ ਖਾਣ ਪੀਣ ਆਪਣੇ ਭਾਜੀ ਆ ਇਹ ਹੌਟ ਡਰਾਈਵ ਤੱਪਾ ਤੱਪਾ ਹੈਲੋ ਗੋਲੀਆਂ ਮੈਂ ਜਦੋਂ ਪਹਿਲੋ ਆਇਆ ਨਾ ਸ਼ੋਪ ਤੇ ਉਹਦਾ ਮੈਂ ਖਾਂਦੀਆਂ ਸੀ ਵਧੀਆ ਜਗ੍ਹਾ ਬਿਠਾ ਕੇ ਇਹ ਬਹੁਤ ਵਧੀਆ ਯਾਰ ਮਿਕਸ ਵੈਜ ਦੀਆਂ ਆ ਵਾਲੀਆਂ ਹੀ ਜ਼ਬਰਦਸਤ ਆ ਭਾਜੀ ਦੇ ਇੱਧਰ ਫੱਟੇ ਚੱਕੀ ਜਾਂਦੇ ਆ ਇਹਦੀ ਖਾਣ ਪੀਣ ਦੀ ਯਾਰ ਮੈਨੂੰ ਖਾਣ ਦੇ ਤੇ ਵੀਡੀਓ ਬਣਾਉਂਦੇ ਵੇ ਲੋ ਜੀ ਭਾਈ ਦੀ ਰੋਟੀ ਮੈਂ ਨਿਭਾਰਿਆ ਵਾਂ ਆ ਭਾਈ ਮੈਨੂੰ ਖਾਣ ਨਹੀਂ ਦਿੰਦੇ ਮੈਂ ਸਰ ਕਿਹਾ ਮੈਂ ਬਣਾਉਂਦਾ ਵਾਂ ਆ ਦੇਖੋ ਜੀ ਵਧੀਆ ਆਈਟਮ ਪੇਸ਼ ਕੀਤੀ ਭਾਈ ਨੇ ਭਾਈ ਕੀ ਨਾਂ ਇਹਦਾ ਪੈਰੀ ਪੈਰੀ ਚੀਜ਼ ਪੈਰੀ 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 ਮਿੰਦਾ ਪੈਰੀ ਪਤਾ ਕੀ ਆ ਉਹਨੂੰ ਚੀਜ਼ਾਂ ਸਾਰੀਆਂ ਵਧੀਆ ਲੱਗੀਆਂ ਨਾ ਆਪਾਂ ਭਾਜੀ ਨਾਲ ਇੱਕ ਸਪੈਸ਼ਲ ਵੀਡੀਓ ਸ਼ੂਟ ਕਰਾਂਗੇ ਕਿਸੇ ਦਿਨ ਇੱਕ ਤਾਂ ਭਾਜੀ ਨੇ ਪਾਰਟੀ ਵੀ ਦੇਣੀ ਆ ਨਾ ਉਹ ਪਾਰਟੀ ਹੁਣ ਇੱਥੇ ਕਰਾਂਗੇ ਭਾਜੀ ਠੀਕ ਆ ਮੈਨੂੰ ਪਸੰਦ ਆ ਸਾਰਾ ਕੁਝ ਭਾਈ ਯਾਰ ਆ ਦਿਖਾਓ ਪਹਿਲਾਂ ਸਲਾਦ ਭਾਈ ਇਹ ਆਪਣੀ ਮੋਨੋਪਲੀ ਹਾਂਜੀ ਹਾਂਜੀ ਇਹ ਬਣੀ ਆਪਣੇ ਕੋਲ ਹੈ ਕਿਸੇ ਕੋਲ ਹੈ ਬੱਲੇ ਬੱਲੇ ਜੇ ਐਕਸਪੈਰੀਮੈਂਟ ਹੀ ਇੱਥੇ ਆਏ ਨੇ ਦੇਖੋ ਜੀ ਕਿੰਨੀ ਕ੍ਰਿਸਪੀ ਹੈ ਵਧੀਆ ਕੋਈ ਵੀ ਓਇਲ ਵੀ ਨਹੀਂ ਗਾ ਕਰੋ ਭਾਈ ਟੇਸਟ ਕਰੋ ਭਾਈ ਦੇਖੋ ਤੇਲ ਬਿਲਕੁਲ ਨਹੀਂ ਗਾ ਕਿੰਨਾ ਕ੍ਰਿਸਪੀ ਫਿਰ ਵੀ ਭਾਜੀ ਬਣ ਗਏ ਫੂਡ ਵਲੋਗਰ ਮੈਂ ਨਾਲ ਕੈਮਰਾਮੈਨ ਤੁਸੀਂ ਖਾ ਖਾ ਕੇ ਦੱਸਣਾ ਹੈ ਨਾ ਵਲੌਗਿੰਗ ਚੈਨਲ ਹੈ ਇਹ ਕਾਦੀ ਬਣਦੀ ਭਾਜੀ ਇਹ ਇਹ ਸੀਕ੍ਰੇਟ ਆ ਇਹ ਸੀਕ੍ਰੇਟ ਆ ਚੈੱਕ ਕਰ ਰੈਸਿਪੀ ਨਹੀਂ ਦੱਸਣੀ ਭਾਈ ਨੂੰ ਪਤਾ ਲੱਗਾ ਹੱਲੇ ਲੱਗਾ ਨਹੀਂ ਲੱਗਾ ਨਾ ਨਹੀਂ ਨਹੀਂ ਲੱਗਾ ਭਾਜੀ ਠੀਕ ਹੋ ਨਹੀਂ ਮੈਂ ਦੱਸੂਗਾ ਤੁਸੀਂ ਚੈੱਕ ਕਰੋ ਪੜਾ ਜਾ ਲੱਗਾ ਜਦ ਵੀ ਚਾਹੀਦਾ ਹੋਰ ਖਾ ਕੇ ਦੇਖ ਮੇਨ ਕੰਮ ਜਿਹੜੀ ਆ ਸਵਾਦ ਮਸਾਲੇ ਦਾ ਹੀ ਆ ਸਹੀ ਆ ਸਹੀ ਆ ਪਰ ਯਾਰ ਵਧੀਆ ਆਹ ਵੀ ਬਹੁਤ ਵਧੀਆ ਲੱਗੇ ਮੈਨੂੰ ਆਹ ਤਾਂ ਹੈ ਹੀ ਵਧੀਆ ਆ ਆਹ ਜ਼ਿਆਦਾ ਵਧੀਆ ਲੱਗੇ ਬਾਕੀ ਸਲਾਦ ਭਾਜੀ ਨੇ ਔਡਰ ਕੀਤਾ ਸੀਗਾ ਸਲਾਦ ਵੈਸੇ ਖਾਣਾ ਚਾਹੀਦਾ ਭਾਜੀ ਆ ਰੋਟੀ ਪਾਣੀ ਖਾਣੀ ਰੋਟੀ ਖਾਣ ਤੋਂ ਪਹਿਲਾਂ ਨਾ ਸਲਾਦ ਖਾਣਾ ਜ਼ਰੂਰੀ ਆ ਨਾ ਇਹ ਭਾਈ ਤੁਹਾਡਾ ਜਿਮ ਵਾਲਾ ਸਲਾਦ ਹੈ ਹਾਂ ਉਹ ਪ੍ਰੋਟੀਨ ਵਾਲਾ ਸਲਾਦ ਆ ਲੈ ਵੀ ਮੈਂ ਸ਼ੂ ਲੈ ਆਇਆ ਘਰੇ ਜਨਾਬ ਉਹਨਾਂ ਨੇ ਹੁਣ ਕਲਾਸ ਲਾਉਣੀ ਮੇਰੀ ਕਿਉਂਕਿ ਸ਼ੂ ਮੇਰੇ ਕੋਲ ਪਹਿਲਾਂ ਹੀ ਬੜੇ ਆ ਜਿਹੜੇ ਮੈਂ ਅਜੇ ਤੱਕ ਪਾਏ ਹੀ ਨਹੀਂ ਜਿਹੜੇ ਜਿਹੜੇ ਤੁਹਾਨੂੰ ਦਿਖਾਈ ਸੀ ਚੱਕ ਲਿਆ ਸਾਰੇ ਉਹ ਸਭ ਤੋਂ ਸੋਹਣਾ ਲੱਗਾ ਹੈਗਾ ਕਿ ਨਹੀਂ ਘੈਂਟ ਇਹ 'ਚ ਕਲਰ ਕਿੰਨੇ ਹੀ ਆ ਭਾਜੀ ਕੋ ਪਰ ਸਭ ਤੋਂ ਸੋਹਣਾ ਮੈਨੂੰ ਇਹ ਲੱਗਾ ਅਤੇ ਇੱਕ ਆ ਜਿਹੜਾ ਇਹ ਤੁਹਾਨੂੰ ਉੱਥੇ ਵੀ ਦਿਖਾਇਆ ਹੀ ਸੀਗਾ ਬਾਕੀ ਇਸੇ ਦੇ ਕਲਰ ਆ ਸਾਰੇ ਇਹਦਾ ਸੈਂਪਲ ਲਿਆਇਆ ਮੈਂ ਕਿਹਾ ਚੱਲ ਦਿਖਾ ਹੀ ਦਿੰਦਾ ਵਧੀਆ ਨਹੀਂ ਲੱਗਦੇ ਇੰਨੇ ਵਧੀਆ ਬੂਟ ਚੋਣ ਚੋਣ ਕੇ ਲਿਆ ਇਹ ਕਿੱਥੇ ਕਰਨ ਦਿਆਂ ਨਾ ਮੈਂ ਬਹੁਤ ਇਕੱਠੇ ਕਰਦੇ ਪਏ ਤੇ ਹਾਂ ਦੇਖਿਆ ਨਾ ਕਿੰਨੇ ਵਧੀਆ ਵਧੀਆ ਰੰਗ ਆਖੇ ਕਿੱਡਾ ਵਧੀਆ ਮੈਂ ਇਹ ਸਿਰ 'ਚ ਮਾਰਨਾ ਆ ਜਿਹੜਾ ਝਾਟਾ ਰੱਖਿਆ ਇੱਦਾਂ ਦਾ ਉਹ ਤਾਂ ਤੁਹਾਡੇ ਕੋਲ ਕਰਾ ਨਹੀਂ ਹੋਇਆ ਹੈਗਾ ਵੀ ਮੈਂ ਉਹਨੂੰ ਕਟਾ ਲਵਾਂ ਹੁਣ ਤੋਂ ਲੈ ਆਇਆ ਮੈਂ ਦੇਖੀ ਸਟਾਈਲ ਵਾਲੇ ਭਾਜੀ ਕੋਲ ਲਿਆਇਆ ਇਹਨੂੰ ਫੜਾਇਆ ਨਹੀਂ ਪਾਪਾ ਚਾਹ ਕੇ ਭਾਜੀ ਨੂੰ ਆਹ ਲਵਾ ਦੋ ਸਾਨੂੰ ਆ ਹੈਗਾ ਕਿ ਨਹੀਂ ਵਧੀਆ ਇਹ ਵੀ ਵਧੀਆ ਨਹੀਂ ਬਸ ਇਹ ਵੀ ਮੈਂ ਹਾਂ ਕੀਤੀ
ਕੀ ਸੀ ਇੱਕ ਦੀ ਆ ਵੀ ਵਧੀਆ ਹੀ ਆ ਸਾਰੇ ਤੇ ਵਧੀਆ ਵਧੀਆ ਨਹੀਂ ਇਦਾਂ ਦੇ ਆ ਕੀ ਆ ਕਿੰਨੇ ਪਏ ਆ ਹਜੇ ਉਹ ਕਿੰਨੇ ਪਾਉਣੇ ਆ ਜਿਹੜੇ 25 ਜੋੜੇ ਪਹਿਲੇ ਆ ਉਹਨਾਂ ਚੋਂ ਹਜੇ 10 ਜੋੜੇ ਨਵੇਂ ਮੰਗਾਏ ਨੇ ਸਪੈਸ਼ਲ ਮੈਂ ਸਪੈਸ਼ਲ ਕੱਢ ਦੇਣਾ ਮੈਂ ਸਟਾਈਲ ਵਾਲੇ ਭਾਜੀ ਨੂੰ ਕਰਦੀ ਫੋਨ ਜਿਹੜਾ ਭਾਜੀ ਨਾ ਪੰਪ ਦੇ ਦੇ ਕੇ ਦਿੰਦਾ ਰਹਿੰਦਾ ਨਾ ਤੁਹਾਨੂੰ ਬੂਟ ਕੱਪੜੇ ਉਹ ਪੁਰਾਣੇ ਜੇ ਭਾਈ ਫਿੱਟਣੇ ਆ ਤਾਂ ਬੂਟ ਪਾ ਪਾ ਕੇ ਪਤਾ ਨਹੀਂ ਕਿੱਥੇ ਨੂੰ ਜਾਣਾ ਹੁਣ ਬੂਟ ਵੀ ਨਵੇਂ ਇੱਕ ਦੋ ਤਿੰਨ ਚਾਰ ਤੇ ਪੰਜ ਜੋੜੇ ਹੋਰ ਸਿੱਧੇ ਹੀ ਬੰਦਾ ਇੱਕ ਅੱਧਾ ਲੈ ਲਏ ਬਾਏ ਬਾਏ ਚੰਗਾ ਬਾਏ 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 ਬਸ ਫਿਰ ਇੱਧਰ ਆਹ ਤਾਂ ਆਪਣੇ ਰਾਈਡਿੰਗ ਵਾਲੀ ਆ ਗਈ ਆਹ ਤਾਂ ਪਾਉਂਦਾ ਆ ਵੀ ਨੀ ਮੈਂ ਕਦੀ ਪਾਈ ਆ ਵੀ ਨੀ ਪਾਈ ਕਦੀ ਰਹੇ ਬਸ ਛੱਡੋ ਪਰ ਹੁਣ ਸਾਰੇ ਮੇਰੇ ਪਾਉਣੇ ਬਹੁਤ ਆ ਇੰਨੇ ਕੁ ਹੋਰ ਆ ਚਲੋ ਲੈ ਆਉਂਦੇ ਹੁਣ ਮੈਂ ਇਹ ਵੀ ਸੋਹਣਾ ਹੀ ਆ ਜਮਾਂ ਕਰੀ ਜਾਓ ਚੰਗਾ ਜੀ ਮੈਂ ਸਾਂਭ ਲਵਾਂ ਇਹਨਾਂ ਨੂੰ ਟਿਕਾਣੇ ਲਾ ਲਵਾਂ ਇਹ ਮੈਂ ਇੱਕ ਨਾ ਕੱਲ੍ਹ ਨੂੰ ਰੱਖਣਾ ਜਾਂ ਹੋਰ ਲੈ ਕੇ ਆਊਂਗਾ ਇੱਕ ਕਮਰਾ ਹੀ ਬਣਾ ਲੈਂਦੇ ਹਾਂ ਇੱਕ ਕਮਰਾ ਬਣਾ ਲੈਂਦੇ ਹਾਂ ਕੱਪੜਿਆਂ ਦਾ ਇੱਕ ਬਣਾ ਲੈਂਦੇ ਜੁੱਤੀਆਂ ਜਨਾਬ ਮੇਰੇ ਬੂਟ ਸਾਂਭਣਦੇ ਆ ਸਾਰੇ ਪਾ ਪਾ ਕੇ ਖਾਈ ਸਾਰੇ ਵਧੀਆ ਲੱਗੇ ਕਿ ਨਹੀਂ ਲੱਗੇ ਕਿ ਨਹੀਂ ਵਧੀਆ ਉਹ ਸਾਰੇ ਵਧੀਆ ਵਧੀਆ ਵਾ ਜਦੋਂ ਮੈਂ ਪਾ ਕੇ ਨਿਕਲਿਆ ਕਰਨਾ ਨਾ ਇਕੱਲੇ ਇਕੱਲੇ ਇੱਕ ਪੈਰ 'ਚ ਆਹ ਇੱਕ ਪੈਰ 'ਚ ਉਹ ਚਲੋ ਚਲੋ ਲਫਾਫਿਆਂ 'ਚ ਪਾਓ ਜਦੋਂ ਜੇ ਥੱਲਿਓ ਵੀ ਬੜੀ ਸੋਹਣੇ ਆ ਹਰ ਚੀਜ਼ ਅੱਡ ਜਾਈ ਆ ਐਡੀਡਾਸ ਐਡੀਡਾਸ ਹੀ ਆ ਕਿੰਨੇ ਪੈਸੇ ਡਾਲਣੇ ਆ ਮੈਂ ਕਰੋੜਾਂ ਰੁਪਈਆ ਡਾ ਕੇ ਆਇਆ ਅੱਜ ਹੁਣ ਮੈਂ ਕਰੋੜਾਂ ਰੁਪਈਆ ਹੀ ਡਾਇਆ ਕਰਨਾ ਅਮੀਰ ਹੋ ਗਿਆ ਮੈਂ ਹੁਣ ਫੋਨ ਵਿੱਚ ਆ ਮੈਂ ਇੱਕ ਨੰਬਰ ਤਾਂ ਮੈਨੂੰ ਅੱਜ ਇੰਨਾ ਗੁੱਸਾ ਚੜਿਆ ਨਾ ਮੇਰਾ ਤਾਂ ਮੂਡ ਹੀ ਖਰਾਬ ਹੋ ਗਿਆ ਉੱਥੇ ਮੈਂ ਖੜਾ ਰਿਹਾ ਗੱਡੀ 'ਚ ਕਿੰਨਾ ਚਿਰ ਮੈਨੂੰ ਕਿੰਨੇ ਬੁਲਟ ਲਿਆ ਕਿੰਨੇ ਕੀ ਉਹ ਨੰਬਰ ਲੈ ਗਿਆ ਦੱਸ ਇੱਧਰ ਅਸੀਂ ਵੀ ਆਈ ਪੀ ਬੰਦੇ ਰਹਿ ਗਏ ਉਹਦੇ ਉੱਤੇ ਹੋਰ ਨੰਬਰ ਭਾਵੇਂ ਮੈਨੂੰ 0001 ਦੇ ਦੇਣ ਮੈਂ ਉਹ ਵੀ ਨਹੀਂ ਲੈਣਾ ਉਹੀ ਨੰਬਰ ਲੈਣਾ ਇੱਦਾਂ ਨਹੀਂ ਨਾ ਮੈਂ ਉਹਨੂੰ ਬੜਾ ਗਿਆ ਉਹ ਦੇਖੋ ਜਿਹੜੇ ਜਿੰਨੇ ਨੰਬਰ ਕੱਢਿਆ ਨਾ ਮੈਂ ਉਹਦੇ ਕੋਈ ਉਹ ਮੈਨੂੰ ਜਾਣਦਾ ਮੈਂ ਸਿੱਧਾ ਕੁਝ ਲੱਗਿਆ ਉਹ ਕਹਿੰਦਾ ਭਾਅ ਜੀ ਨੰਬਰ ਹੀ ਸਵੇਰੇ ਮੈਂ ਕੱਢ ਕੇ ਦਿੱਤਾ ਮੈਂ ਕਿਹਾ ਯਾਰ ਯਾਰ ਉਹ ਬੰਦਿਆਂ ਦੀ ਗਲਤੀ ਆ ਜਿੰਨਾ ਸਾਡਾ ਨੁਕਸਾਨ ਹੁੰਦਾ ਪਰ ਉਹ ਆ ਮੇਰਾ ਮਹੀਨੇ ਦਾ ਪਲਾਨ ਮੈਂ ਬਣਾਇਆ ਸੀ ਇਹਨੇ ਸਾਰੇ ਖਤਮ ਫੇਲ ਕੁਛ ਠਾ ਕੀ ਹਵਾ ਹੁਣ ਤਾਂ ਮੇਰਾ ਮੂਡ ਅੱਜ ਖਰਾਬ ਸੀ ਅਤੇ ਮੈਂ ਸਟੈਲ ਵਾਲੇ ਭਾਅ ਜੀ ਕੋਲ ਚਲ ਗਿਆ ਉਹਦੀਆਂ ਗੱਪਾਂ ਸੁਣਦਾ ਰਿਹਾ ਭਾਅ ਜੀ ਦੀਆਂ ਫਿਰ ਭਾਅ ਜੀ ਨਾਲ ਲੱਗਾ ਰਿਹਾ ਉੱਥੇ ਅਸੀਂ ਖਾਣ ਪੀਣ ਚਲ ਗਏ ਅਤੇ ਮੈਂ ਬੂਟ ਬਾਟ ਦੇਖੇ ਅਤੇ ਮਾੜਾ ਮੋਟਾ ਉੱਥੇ ਘੁੰਮਦੇ ਰਹੇ ਭਾਅ ਜੀ ਦੇ ਕੰਮ ਕਾਰ ਸੀ ਉੱਥੇ ਮੈਂ ਵੀ ਫਿਰ ਟਾਈਮ ਲੰਘ ਗਿਆ ਮੇਰਾ ਇੱਦਾਂ ਹੀ ਅਤੇ ਮੈਂ ਆ ਗਿਆ ਹੁਣ ਧੱਕੇ ਧੱਕੇ ਖਾ ਕੇ 12:30 ਹੋ ਗਏ ਆ ਹੁਣ ਮੈਂ ਵੀਡੀਓ ਵਗੈਰਾ ਸਾਰਾ ਕੁਛ ਐਡਿਟ ਕਰਕੇ ਹਟਿਆ ਹਾਂ ਅਤੇ ਆਪਣੀ ਗੱਡੀ ਦੀ ਗੱਲ ਚੱਲਣ ਰਹੀ ਆ ਹਜੇ ਵੀ ਨੰਬਰ ਦੀ ਵੀ ਗੱਲ ਹੋ ਗਈ ਆ ਸਾਰੀ ਉਹ ਤਾਂ ਨੰਬਰ ਆਪਾਂ ਨੂੰ ਨਹੀਂ ਮਿਲਣਾ ਉਹ ਨਿਕਲ ਗਿਆ ਜਿਹੜਾ ਨਿਕਲਣਾ ਸੀਗਾ ਹੋਰ ਨੰਬਰ ਆਪਾਂ ਕੋਈ ਲੈਣਾ ਨਹੀਂ ਆ ਨੰਬਰ ਆਪਣਾ ਜਿਹੜਾ ਫੇਵਰੇਟ ਆ ਨਾ ਆਪਾਂ ਉਹੀ ਲੈਣਾ ਆ ਅਤੇ ਉਹ ਇੱਦਾਂ ਹੁਣ ਗੱਲ ਇਹ ਚੱਲ ਰਹੀ ਆ ਵੀ ਗੱਡੀ ਲੈ ਲੈਣੀ ਆ ਨੰਬਰ ਜਦੋਂ ਵੀ ਆਇਆ ਉਦੋਂ ਅਪਲਾਈ ਕਰਕੇ ਉਦੋਂ ਲਵਾਂਗੇ ਕੋਈ ਸਕੀਮ ਲਾਉਣ ਦੇ ਆ ਹੁਣ ਅਤੇ ਕੱਲ੍ਹ ਨੂੰ ਮੈਂ ਅਤੇ ਇੱਕ ਨਾਲ ਮੇਰੇ ਮੁੰਡਾ ਹੋਰ ਜਾਣਾ ਆ ਦੋ ਗੱਡੀਆਂ ਹੋਰ ਖੜ੍ਹੀਆਂ ਆ ਉਹ ਖੜ੍ਹੀਆਂ ਆ ਚੰਡੀਗੜ੍ਹ
ਕੱਲ੍ਹ ਨੂੰ ਹੀ ਜਾ ਰਹੇ ਹਾਂ ਚੰਡੀਗੜ੍ਹ। ਹੁਣ ਸਿਸਟਮ ਇਹ ਆ ਨਾ, ਆਪਾਂ ਗੱਡੀ ਲੈ ਲਈ ਆ, ਉਹਨੂੰ ਜੇ ਨੰਬਰ ਲੈਣਾ ਆ ਨਾ ਐਟ ਏ ਟਾਈਮ ਰਜਿਸਟਰਡ ਹੋ ਜਾਂਦਾ ਉਸੇ ਵੇਲੇ। ਪਹਿਲੇ ਵਾਲੇ ਕੰਮ ਨਹੀਂ ਉਹ, ਪਹਿਲੋਂ ਜਿਹੜਾ ਨੰਬਰ ਕਰ ਗਿਆ ਜਿੱਦਾਂ, ਉਹ ਸਿਸਟਮ ਨਹੀਂ ਆ ਵੀ ਪੈਸੇ ਵਾਲਾ ਬੰਦਾ ਹੀ ਨੰਬਰ ਲੈ ਕੇ ਜਾਊਗਾ। ਹੁਣ ਜਿਹੜਾ ਲੈ ਗਿਆ ਹੁਣ ਉਹ ਸਿਸਟਮ ਹੋਇਆ ਪਿਆ ਆ, ਰੂਲ ਬਦਲ ਚੁੱਕੇ ਆ, ਸਾਰਾ ਕੁਛ ਚੇਂਜ ਹੋ ਚੁੱਕਾ ਆ। ਨੰਬਰ ਉਹ ਮਿਲਦਾ ਆ, ਜਿੱਦਾਂ ਜਲੰਧਰ ਦਾ ਨਹੀਂ ਮਿਲਦਾ, ਉਹ ਹੋਰ ਸਿਟੀਆਂ ਦਾ ਮਿਲਦਾ, ਆਪਾਂ ਉਹ ਲੈਣਾ ਨਹੀਂ ਆ, ਅਤੇ ਲੈਣਾ ਆਪਾਂ ਜਲੰਧਰ ਦਾ ਹੀ ਆ। ਕੋਈ ਨਹੀਂ, 10-15 ਦਿਨ ਅਟਕ ਕੇ ਲੈ ਲਵਾਂਗੇ, ਪਰ ਗੱਡੀ ਜਿਹੜੀ ਆ ਉਹ ਕੱਲ੍ਹ ਨੂੰ ਚੱਲਦੇ ਹਾਂ, ਜੇ ਉੱਥੋਂ ਪਸੰਦ ਆ ਗਈ ਤਾਂ ਉੱਥੇ ਹੀ ਕੱਲ੍ਹ ਨੂੰ ਲੋਸਮੈਂਟ ਕਰ ਦੇਣੀ ਆਪਾਂ, ਸ਼ਾਇਦ ਕੱਲ੍ਹ ਨੂੰ ਲਾਈਵ ਆਈਏ ਅਸੀਂ। ਨਾਲ ਚੱਲਿਆ ਤੁਹਾਡਾ ਫੇਵਰੇਟ ਗਗਨ, ਅਸੀਂ ਦੋਵੇਂ ਜਾਣੇ ਚੱਲੇ ਹਾਂ, ਅਤੇ ਕੱਲ੍ਹ ਨੂੰ ਮਿਲਦੇ ਹਾਂ ਹੁਣ ਚੰਡੀਗੜ੍ਹ। ਵੇਖਦੇ ਹਾਂ ਰੇਂਜ ਰੋਵਰ ਉੱਥੇ ਚੰਡੀਗੜ੍ਹ ਦੀਆਂ ਸੜਕਾਂ 'ਤੇ ਕੱਲ੍ਹ ਨੂੰ ਰੇਂਜ ਰੋਵਰ ਦੌੜੂਗੀ। ਮਿਲਦੇ ਹਾਂ ਹੁਣ ਕੱਲ੍ਹ ਨੂੰ। ਮੈਨੂੰ ਹੋਇਆ ਤਾਂ ਬੜਾ ਸੀਗਾ ਵੀ ਨੰਬਰ ਲੰਘ ਗਿਆ, ਕਿਉਂਕਿ ਨਾ ਗੱਡੀ ਮੈਨੂੰ ਪਸੰਦ ਵੀ ਆ ਗਈ ਸੀ। ਚਲੋ ਜੋ ਕਰਦਾ ਰੱਬ ਵਧੀਆ ਹੀ ਕਰਦਾ, ਕੀ ਪਤਾ ਉਹ ਗੱਡੀ ਨਹੀਂ ਸੀ ਸਾਡੇ ਕਰਮਾਂ 'ਚ, ਜਾਂ ਉਹ ਨੰਬਰ ਨਹੀਂ ਆ ਸਾਡੇ ਕਰਮਾਂ 'ਚ। ਗੱਡੀ ਹਜੇ ਹੈਗੀ ਆ, ਖੜ੍ਹੀ ਆ ਉੱਥੇ, ਗੱਡੀ ਦੀ ਗੱਲ ਵੀ ਚੱਲੀ ਜਾਣ ਦੀ ਆ, ਬਸ ਨੰਬਰ ਸਾਡੇ ਕਰਮਾਂ 'ਚ ਨਹੀਂ ਸੀ, ਨੰਬਰ ਨਿਕਲ ਗਿਆ। ਹੁਣ ਗਾਂਹ ਵਾਲੀ ਸੀਰੀ 'ਚ ਆਜੂਗਾ ਇਹੋ ਹੀ ਆ। ਓਕੇ ਫਿਰ, ਬਾਏ ਬਾਏ, ਕੱਲ੍ਹ ਨੂੰ ਮਿਲਦੇ ਹਾਂ ਚੰਡੀਗੜ੍ਹ। ਪਾਉਂਦੇ ਹਾਂ ਉੱਥੇ ਗਾਹ ਰੇਂਜ ਰੋਵਰਾਂ ਦਾ, ਬੰਦੇ ਆਪਾਂ ਨੂੰ ਵੇਟ ਕਰਨ ਦੇ ਆਪਣੀ।